हाँ जी ਦੋਸਤੋ, ਅੱਜ ਆਪਾਂ ਬੱਚਿਆਂ ਦੀ ਕੋਲਡ ਦੀ ਮੈਡੀਸਨ ਦੇ ਬਾਰੇ ਤੁਹਾਨੂੰ ਦੱਸਾਂਗੇ। ਬੱਚਿਆਂ ਦੀ ਕੋਲਡ ਦੀ ਮੈਡੀਸਨ ਸਿਰਪ ਕੋਰਮੈਨਿਕ ਬਹੁਤ ਹੀ ਵਧੀਆ ਸਿਰਪ ਆ, ਜਿਸ ਵਿੱਚ ਬੱਚਿਆਂ ਦਾ ਨੱਕ ਬੰਦ ਰਹਿਣਾ, ਨੱਕ ਵਿੱਚੋਂ ਪਾਣੀ ਆਉਣਾ, ਛਿੱਕਾਂ ਆਉਣੀਆਂ, ਇਹਨਾਂ ਚੀਜ਼ਾਂ ਨੂੰ ਇਹ ਸਿਰਪ ਬਹੁਤ ਹੀ ਜਲਦੀ ਠੀਕ ਕਰ ਦਿੰਦਾ ਹੈ। ਇਹ ਸਿਰਪ ਆਪਾਂ 1.5 ਸਾਲ ਤੋਂ 5 ਸਾਲ ਦੇ ਬੱਚਿਆਂ ਨੂੰ ਦੇ ਸਕਦੇ ਹਾਂ ਅਤੇ ਇਹ ਸਿਰਪ ਤੁਹਾਨੂੰ ਕਿਸੇ ਵੀ ਮੈਡੀਕਲ ਸਟੋਰ ਤੋਂ ਮਿਲ ਸਕਦਾ ਹੈ।